सब्सक्राइब कर लें हमारा चैनल और बेल आइकन को क्लिक कर लें ताकि आपको नोटिफिकेशन वगैरह मिले। अस्सलाम वालेकुम व्यूवर्स, उम्मीद करता हूँ आप सब खैर वाफियत से होंगे। मैं हूँ जुनैद अशरफ और आज जो यूट्यूब की चैनल की हिस्ट्री है ना, बीतल फॉर्म में बेस्ट बकरियों की ब्रीड लेके आया हूँ, ठीक है आपके लिए। ऐसी बकरियाँ यूट्यूब पर आपने पहले कभी नहीं देखी होंगी और उम्मीद है रियल लाइफ में भी शायद ही आपने देखी हो, ठीक है। तो चले मैं वीडियो स्टार्ट करता हूँ। बेसिकली ये माल है पप्पू गुजर साहिब साहिवाल से इनका ताल्लुक है, ठीक है। उनकी ये बकरियाँ हैं, उनका माल उनके माल की ना एक वीडियो पहले भी आ चुकी है और लोगों ने बहुत ज़्यादा प्यार दिया और माशाल्लाह ना बहुत ही ज़्यादा ना उन्होंने इनके लाइक किया है, मुझे भी उन्होंने काफ़ी ज़्यादा अप्रिशिएट किया है कि आप इस किस्म की मज़ीद वीडियो बनाया करें, ठीक है। तो चले मैं उनसे बात करता हूँ। सबसे पहले मैं आपका ना सारे दोस्तों का इनके जो भी मेरे साथ मौजूद हैं बड़े हैं छोटे हैं उनसे मैं इनके इंट्रोडक्शन ले लेता हूँ। अस्सलाम वालेकुम सर। वालेकुम सर, अपना नाम? हाजी पप्पू गुजर। हाजी पप्पू गुजर साहब, साहिवाल का। साहिवाल, ठीक है सर। सर साडा नाम सर? मामा जी भी उर्फ काला। उर्फ काला, तो ये अशरफ गुजर साहब हैं। भाई अपना नाम? अली। और भाई अपना? मोहम्मद सैन। और ये भाई जगह गुजर साहब, इनकी पहले भी एक वीडियो आ चुकी है। और ये ठीक है जी, ये इनके उनके बेटे हैं, ठीक है। अच्छा सर, माशाल्लाह आप बकरियाँ ताड़े को मौजूद ने इस टाइम, इस किस्म की बकरी पंजाब च इस टाइम मौजूद नहीं हैगी? इंशाल्लाह बिल्कुल माशाल्लाह जी लग भी रही हैं। अच्छा जी, इन्हों की एडा कद काठ बकरी का देखना तो बिल्कुल ना एक हैरानगी वाली गल ही है, आम बंदे ने इधर शायद चीज़ देखी ना हो। रहमत वाली गल जनाब, बिल्कुल माशाल्लाह जी, रहमत वाली गल, माशाल्लाह जी बिल्कुल। अच्छा सर, इन्हों बकरी की उम्र किन्नी है? इस बकरी की उम्र किन्नी को नहीं है? ये दूसरा सूआ हुण सोणी है जनाब। माशाल्लाह जी, पहला सूआ के इनका पहले सूए दा बच्चा है, अच्छा ए इनका बकरा है। हां जी खीरा, खीरा है जी, बिल्कुल गारंटीड खीरा है। नहीं दंद पर नहीं, नहीं मैं देख चुका हूं जी, मैं आगे दिखा भी चुका एक वीडियो च वो मैं, हां जी नजर आ रहे हैं सर, गारंटीड खीरा है, हाइट इनकी बहुत अच्छी है। अच्छा सर, इस बकरी जी मैं दिखा रहा हूं सेंटर वाली ताड़े कोल खड़ी है, हां जी इनकी तैयारी तुसी मीन के शुरू तो कहंजे ने माशाल्लाह एडा इनकी बॉडी वगैरह लेंथ वगैरह बनी है? कोई इहदी खुराक नहीं की, अगे खुराक दुध दद पींदी रही हैगी आ, पट्ठे दत्थे अच्छे पा रहे इनू असी माशाल्लाह जी, ते मक्खन मुक्खन को पाई आ दबा इनू चार देईगा जी। ठीक है, ते वैसे भी नस्ली चीज है अल्लाह दे हुक्म ना जनाब, नस्ली नस्ली बिल्कुल नस्ली बिल्कुल सर। सर आम बकरी ना इदा नहीं सानू वेखदी सी, मैं तां तुहानू कह रहा कि इहदी तुसी कोई स्पैशल चीज़ कीती, लेकिन ये व्यूअर्स ये कह रहे हैं कि ये नस्ली चीज़ है और इंशाल्लाह अल्हम्दुलिल्लाह माशाल्लाह इनके पास जो बकरियां ना ये जो मैं आपको दिखा रहा हूँ ये लास्ट वीडियो में दिखा चुका हूँ, वो अभी तक यूट्यूब की हिस्ट्री में नहीं किसी ने देखी, ठीक है। तो अच्छा सर, यह बकरी माशाल्लाह वड्डी अपने को दिखाइए, इन्हें दुध एक दिन का किन्ना दिन होनी? ये दुध एक दिन एक टाइम का जनाब, जो पहला ना साढ़े को सूई थी, हाँ जी हाँ जी, इंशाल्लाह जनाब 4 किलो दुध एक टाइम का कर। माशाल्लाह जी, मैं ना हवा ना चेक करा देना, 2 किलो ठीक है सर। अच्छा सर, ये हूँ वाद घट भी हो जाता जो पट्ठे का वादा घाटा हो जाए? हाँ जी हाँ जी बिल्कुल ठीक है, गल सही की, ठीक है। अच्छा ये हूँ सून वाली है, सूई हुई है? ये जनाब लगी हैगी है, सून वाली हैगी है। माशाल्लाह जी, ये दिन का नहीं पता कि दिन लग गई, ठीक हो गया ठीक है, ये नहीं गारंटी देंगे, ठीक है ठीक है इंशाल्लाह। अच्छा जी, ये कोई सेल का अपना बेचने का प्रोग्राम है? मैं ना जनाब एक अद्धी भावा दोवां चो एक दे लांगे, दो नहीं देंगे, मीन के दोवां चो एक कर सकदे जे कि शौक होवे, ठीक है जी, शौक ना बेचनी ओदा नहीं, नहीं जी नहीं, चीज शौक वाली है, हां जी हां जी ठीक है। सरकार ए दोवें चीजा आपां चेक करा लियां, ए बकरी सर हुण दसो इहदी की क्वालिटी है? ਇਹਦੀ ਕੁਆਲਿਟੀ ਜਨਾਬ ਬਹੁਤ ਅੱਛੀ ਹੈ ਬੱਕਰੀ ਦੀ, ਹਾਂਜੀ ਹਾਂਜੀ ਬਕਰੀ ਅਸਲ ਬਕਰੀ ਹੈ, ਬਕਰੀ ਬੱਕਰੀ ਸਾਡੀ ਨਮਾਇਸ਼ ਤੇ ਅਸੀਂ ਚੋਂਦੇ ਰਹੇ ਬੱਕਰੀ, ਮਾਸ਼ਾਅੱਲਾ ਨਮਾਇਸ਼ੀ ਹੈ ਜੀ, ਹਾਂਜੀ ਨਮਾਇਸ਼ੀ ਨਮਾਇਸ਼ੀ, ਠੀਕ ਹੈ ਜੀ। ਅੱਛਾ ਸਰ, ਇਹ ਨਮਾਇਸ਼ ਸੂਣ ਵਾਲੀ ਬੱਕਰੀ ਹੈ? ਅੱਛਾ ਜੀ, ਸੂਣ ਵਾਲੀ, ਮਾਸ਼ਾਅੱਲਾ ਸਾਰੇ ਕੋ 20 ਦਿਨ ਲੈ ਲਵੇ, 15 ਦਿਨ ਲੈ ਲਵੇ, ਮਾਸ਼ਾਅੱਲਾ ਜੀ। ਇਹ ਸਰ ਕਿੰਨਾ ਕੁ ਦੁੱਧ ਕੱਢ ਚੁੱਕੀ ਹੈ? ਇੱਕ ਦੋ ਦਫਾ ਜਦੋਂ ਮਿੰਨ ਕੇ ਮੁਕਾਬਲਾ ਕੀਤਾ ਹੈ ਬੱਕਰੀ ਨੇ? ਦੋ ਜਨਾਬ ਇਹਨੇ ਕੱਢਿਆ ਜਨਾਬ, ਇਸੇ ਸਾਹੀਵਾਲ ਮੰਡੀ ਚ ਹੋਈ ਸੀਗੀ ਉਦੋਂ, ਹਾਂਜੀ ਇਹਨੇ 27 ਕਿਲੋ ਦੁੱਧ ਇਹਦੇ ਕੋ ਕੱਢਿਆ ਸੀ, 27 ਕਿਲੋ, ਮਾਸ਼ਾਅੱਲਾ ਜੀ। ਅੱਛਾ ਹੁਣ ਸਰ ਕਿੰਨੇ ਸੂਏ ਚ ਪੱਠ? ਇਹ ਸਾਡੇ ਹਾਂਜੀ ਉਹਨੇ ਦੂਸਰੇ ਸੂਏ ਦੀ ਨਾ, ਮਾਸ਼ਾਅੱਲਾ ਦੂਸਰੇ ਦੀ ਚੀਜ਼ ਹੈ ਜੀ ਇਹਦੇ, ਤੇ ਇਦਾਂ ਦੀ ਚੀਜ਼ ਵੀਵਰਸ ਨਾਗਰੇ ਕਲਰ ਚ ਹੈ? ਹਾਂਜੀ ਨਾਗਰੇ ਨਾਗਰੇ। ਤੋ ਇਹਨਾਂ ਨੇ ਇਹ ਨਹੀਂ ਹੈ ਇਨਕਾ ਕਿ ਇਹ ਸੇਲ ਕਰਤੇ ਹੈ, ਇਨਕਾ ਆਪਣਾ ਇੱਕ ਸ਼ੌਕ ਹੈ ਔਰ ਸਾਹੀਵਾਲ ਪੰਜਾਬ ਮੇ ਇਨਕਾ ਇੱਕ ਆਪਣਾ ਨਾਮ ਹੈ, ਆਪਣਾ ਇੱਕ ਮਿਆਰ ਹੈ, ਉਹਦੀ ਰਹਿਮਤ ਫਾਮ ਇਸਕਾ, ਜੀ ਅੱਲਾਹ ਤਾਲਾ ਨੇ ਇਨਕੋ ਕਾਫੀ ਇੱਜ਼ਤ ਦੀ ਹੈ ਔਰ ਕਾਫੀ ਅੱਛੀ ਬੱਕਰੀ ਇਨਕੀ ਮੈਂ ਇੱਕ ਪਹਿਲੇ ਵੀਡੀਓ ਮੇ ਦਿਖਾ ਚੁਕਾ ਹੂੰ, ਠੀਕ ਹੈ। अच्छा सर, तो आप इनसे ना थोड़ी बहुत मजीद बातचीत कर लेते हैं। अच्छा सर, अपने इलाके च साहिवाल हो गया या चलो पंजाब की गल कर लिए, जेड़े चंगे चंगे बकरियां वाले नूं तुसी जानदे जे कि जिन्हां कोल चंगी चलो मीन के सुथरियां बकरियां बीतल, कुछ चंद के बंदे साहिवाल च केड़े बंदे तुसी जानदे जे? साहिवाल जनाब मैरी जंबाल साहिवाल दा, ठीक है जी। नहीं साहिवाल तुहानू केड़ा लगता है कि केड़े बंदे को बकरियां बीतल चंगियां? देखो जी चंगा नाम है अगर रब दा, मैं भी अपना भी नहीं कहंगा जी, बिल्कुल जी चंगा नाम रब दा, बिल्कुल जी। ਸਾਡੇ ਬਜ਼ੁਰਗਾਂ ਕਹਿੰਦੇ ਚੋਰੀ ਸ਼ਰੀਫ, ਹਾਂਜੀ ਹਾਂਜੀ ਜਿਹੜਾ
ਠੀਕ ਹੈ ਜੀ ਉਹ ਤੋਂ ਹਟ ਕੇ ਲਤੀਫ ਗੁਜਰੇਗਾ ਸਹੀ ਹੋ ਗਿਆ ਜੀ ਉਹ ਤਾਂ ਸ਼ਫੀ ਗੁਜਰੇਗਾ ਠੀਕ ਹੈ ਜੀ ਜਨਾਬ ਠੀਕ ਹੈ ਇਹ ਸਾਡੇ ਵੱਡਿਆਂ ਦਾ ਵਿੱਚੋਂ ਹੈ ਜਨਾਬ ਠੀਕ ਹੈ ਜੀ ਇਹ ਚਾਰ ਪੰਜ ਘਰ ਸੀ ਹਾਂਜੀ ਉਹਦੇ ਵਿੱਚੋਂ ਇੱਥੇ ਇੱਕ ਛੀਤੀ ਬੱਕਰੀਆਂ ਵਾਲਾ ਹੋ ਸਕਦਾ ਜਨਾਬ ਹਾਂਜੀ ਹਾਂਜੀ ਉਹਦੀਆਂ ਵੀ ਅੱਛੀਆਂ ਸੀ ਠੀਕ ਹੈ ਜੀ ਗੱਲ ਜਨਾਬ ਕਰਨੀ ਖੁਦਾਈ ਆਪਾਂ ਕਰਨੀ ਬਿਲਕੁਲ ਜੀ ਠੀਕ ਹੈ ਕੋਈ ਨਹੀਂ ਸ਼ੌਕ ਵੀ ਕਿਸੇ ਦਾ ਮਾੜਾ ਕਹਿਣਾ ਇੰਨਾ ਹਾਂਜੀ ਉਹਦੀ ਰਹਿਮਤ ਨਾਲ ਹਰ ਬੰਦਾ ਹੀ ਅੱਛਾ ਜਨਾਬ ਮਾਸ਼ਾਅੱਲਾ ਜੀ ਮਾਸ਼ਾਅੱਲਾ ਅੱਛਾ ਸਰ ਇਸ ਤੋਂ ਇਲਾਵਾ ਮੀਨ ਕਿ ਕੋਈ ਫੈਸਲਾਬਾਦ ਜਾਂ ਹੋਰ ਕਿਸੇ ਇਲਾਕੇ ਦੇ ਕੋਈ ਚੰਗੇ ਬੱਕਰੀਆਂ ਵਾਲੇ ਸਾਨੂੰ ਦੱਸਣ ਅਸੀਂ ਵੀ ਜਾਣਾ ਹੁੰਦਾ ਵੀਡੀਓ ਬਣਾਉਣੀ ਹੈ ਦੋਸਤਾਂ ਨੂੰ ਵੀ ਪਤਾ ਹੁਣ ਲੱਗਣਾ ਚਾਹੀਦਾ ਉਹਨਾਂ ਦਾ ਹਾਂਜੀ ਇੱਕ ਦੋ ਬੰਦੇ ਜਾਂ ਚੰਗੇ ਚੰਗੇ ਜਿਹਨਾਂ ਕੋਲ ਬੱਕਰੀਆਂ ਹਿੱਟ ਦੀਆਂ ਹੁੰਦੀਆਂ ਤੁਹਾਡੇ ਵਰਗੀਆਂ ਚਲੋ ਹੋ ਜਾਣ ਚੰਗੇ ਫੈਸਲਾਬਾਦ ਦੇ ਵਿੱਚ ਅਲਿਆਸ ਗੁਜਰ ਅਲਿਆਸ ਗੁਜਰ ਹੈ ਜੀ ਇੱਕ ਬੈਲੂ ਗਾਨੀ ਵਾਲਾ ਠੀਕ ਹੈ ਜੀ ਇੱਕ ਜਨਾਬ ਸ਼ੇਖਪੁਰ ਦੇ ਵਿੱਚ ਬੂਟਾ ਗੁਜਰ ਠੀਕ ਹੈ ਜੀ ਬੂਟਾ ਗੁਜਰ ਠੀਕ ਹੈ ਅੱਛੇ ਨਾਂ ਵਾਲੇ ਬੰਦੇ ਜਨਾਬ ਇੱਕ ਫੀਕੀ ਗੁਜਰ ਹੈਗਾ ਉਹ ਫੈਸਲਾਬਾਦ ਦਾ ਵੀ ਅੱਠ ਚੱਕਦਾ ਜਨਾਬ ਮਾਸ਼ਾਅੱਲਾ ਜੀ ਇਹਨਾਂ ਕੋਲ ਚੰਗੀਆਂ ਟੋਰੀ ਬੱਕਰੀਆਂ ਹਾਂਜੀ ਚੰਗੀਆਂ ਜਨਾਬ ਠੀਕ ਹੈ ਸਰ ਅੱਛਾ ਸਰ ਨਹੀਂ ਕਰਨੀ ਆ ਲੇਕਿਨ ਤੁਸੀਂ ਗੱਲ ਕੀਤੀ ਇੱਕ ਕਰ ਸਕਦੇ ਠੀਕ ਆ ਇਹਨਾਂ ਦੇ ਕੱਦ ਬਹੁਤ ਅੱਛੇ ਨੇ ਜੀ ਤੇ ਇਹ ਸਰ ਕੀਮਤ ਵੈਸੇ ਤੁਹਾਨੂੰ ਕੀ ਲੱਗਦਾ ਕਿੰਨੇ ਵਿੱਚ ਰੇਂਜ ਇਹਨਾਂ ਦੀ ਕੀ ਹੋਣੀ ਕੀਮਤ ਕੀਮਤ ਜਨਾਬ ਇਸ ਬੱਕਰੀ ਦਾ 7.5 ਲੱਖ ਰੁਪਇਆ ਠੀਕ ਹੈ ਠੀਕ ਹੋ ਗਿਆ ਉਸ ਬੱਕਰੀ ਦਾ 5.5 ਲੱਖ ਰੁਪਇਆ ਗੁੱਡ ਹੋ ਗਿਆ ਸਰ ਬਸ ਚੀਜ਼ ਗੁੱਡ ਹੋ ਗਿਆ ਜੀ ਠੀਕ ਹੈ ਸਰ ਅੱਛਾ ਜੀ ਇਹਦਾ ਤੁਸੀਂ 5 ਲੱਖ 5.5 ਲੱਖ ਕਹਿ ਰਹੇ ਇਹਦਾ 7.5 ਲੱਖ ਮਾਸ਼ਾਅੱਲਾ ਚੀਜ਼ ਤੁਹਾਡੀ ਜੀ ਇਸ ਚੀਜ਼ ਕਾਬਿਲ ਹੈ ਸਿਰਫ ਸ਼ੌਕ ਵਾਲੀ ਅਤੇ ਤੋਂ ਵੀ ਬਸ ਇਸਕਾ ਜੋ ਮੀਨ ਕਿ ਬਰੀਡ ਬੱਕਰੀ ਨੇ ਪ੍ਰੋਡਿਊਸ ਕੀ ਹੈ ਨਾ ਬੱਚਾ ਉਸਕੀ ਹਾਈਟ ਔਰ ਲੈਂਥ ਚੈੱਕ ਕਰ ਲਏ ਸਰ ਤੁਸੀਂ ਛਾਵੇਂ ਆਇਓ ਹੁਣ ਜ਼ਰਾ ਕੋਈ ਨਹੀਂ ਬੱਕਰੀਆਂ ਨੂੰ ਛੱਡ ਦਿਓ ਆਇਓ ਇੱਧਰ ਨਹੀਂ ਨਹੀਂ ਬਹੁਤ ਟਾਈਮ ਹੋ ਗਿਆ ਆਪਣਾ ਤੋ ਮੈਂ ਇਹ ਇੱਕ ਦਫਾ ਨਾ ਆਪਕੋ ਓਵਰ ਥਰੂ ਦੇ ਰਹਾ ਹੂੰ ਇਨਸ਼ਾਅੱਲਾ 10 ਮਿੰਟ ਕੀ ਵੀਡੀਓ ਮੈਂ ਕੰਪਲੀਟ ਕਰੂੰਗਾ ਤੋ ਚੈੱਕ ਕਰ ਲਏ ਯੇ ਕੁਆਲਿਟੀਜ਼ ਇਸ ਬੱਕਰੀ ਸੇ ਪਹਿਲੇ ਯੂਟਿਊਬ ਪਰ ਸਿਰਫ ਇੱਕ ਚੀਜ਼ ਇਸ ਕਿਸਮ ਕੀ ਬੱਕਰੀ ਆਈ ਥੀ ਔਰ ਉਸਨੇ ਨਾ ਕਾਫੀ ਮੀਨ ਕੇ ਲੋਗੋਂ ਕੋ ਦਿਖਾਇਆ ਥਾ ਕਿ ਮੈਂ ਹੀ ਇੱਕ ਚੀਜ਼ ਹੂੰ ਲੇਕਿਨ ਅੱਜ ਉਸਕੇ ਬਰਾਬਰ ਕੀ ਚੀਜ਼ ਮੈਨੇ ਆਪਕੋ ਚੈੱਕ ਕਰਵਾ ਦੀ ਹੈ ਉਸਸੇ ਵੀ ਸ਼ਾਇਦ ਇਨਸ਼ਾਅੱਲਾ ਉਮੀਦ ਹੈ ਕਿ ਉਸਸੇ ਜ਼ਿਆਦਾ ਹੀ ਹੋਗੀ ਠੀਕ ਹੈ ਇਸਕੀ ਹਾਈਟ ਲੈਂਥ ਹਰ ਚੀਜ਼ ਮੀਨ ਕੇ ਐਕਸਟਰਾਰਡਨਰੀ ਹੈ ਔਰ ਫੁੱਲੀ ਮੀਨ ਕੇ ਹਾਈ ਕੁਆਲਿਟੀ ਮੇਂ ਬੱਕਰੀ ਹੈ ਇਨਸੇ ਆਪ ਇਨ ਬੱਕਰੀਓਂ ਕੀ ਨੈਕਸਟ ਮੀਨ ਕੇ ਬਰੀਡ ਵੀ ਖਰੀਦ ਕਰ ਸਕਤੇ ਹੈ ਬੇਸਿਕਲੀ ਇਹ ਸੇਲ ਤੋਂ ਨਹੀਂ ਕਰਤੇ ਲੇਕਿਨ ਉਹਨੇ ਇੱਕ ਆਪਣਾ ਐਸਟੀਮੇਟਮ ਰੱਖਾ ਹੈ ਤੋ ਅੱਛਾ ਸਰ ਆਪਣਾ ਨਾ ਨੰਬਰ ਬੋਲ ਦਿਓ ਜ਼ਰਾ 0321 690 88 47 ਹਾਜੀ ਪੱਪੂ ਗੁਜਰ ਸਾਹਿਬਾਲ ਤੋ ਵੀਰੋ ਜਿਤਨੇ ਵੀ ਮੈਂ ਆਪਕੋ ਅਭੀ ਤੱਕ ਤੋ ਬੱਕਰੀਆਂ ਚੈੱਕ ਕਰਵਾ ਰਹਾ ਹੂੰ ਨਾ ਬੇਸਿਕਲੀ ਗੁਜਰੋਂ ਕੇ ਮਾਲ ਹੀ ਮੈਨੇ ਚੈੱਕ ਕਰਵਾਏ ਹੈ ਤੋ ਕੁਆਲਿਟੀਜ਼ ਵੀ ਬੇਸਿਕਲੀ ਮਾਲ ਅੱਛਾ ਇਨਹੀਂ ਕੇ ਪਾਸ ਅਭੀ ਤੱਕ ਤੋ ਮੈਨੇ ਦੇਖਾ ਹੈ ਸਾਹਿਬਾਲ ਜਿਤਨਾ ਮੈਨੇ ਵਿਜ਼ਿਟ ਕੀਆ ਤੋ ਜੈਸੇ ਬਾਹਰ ਜਾਊਂਗਾ ਇਨਸ਼ਾਅੱਲਾ ਮਜ਼ੀਦ ਵੀ ਆਪਕੋ ਦਿਖਾਊਂਗਾ ਇੱਕ ਦਫਾ ਫਿਰ ਚੈੱਕ ਕਰ ਲੇ ਵੀਡੀਓ ਮੈਂ 10 ਮਿੰਟ ਕੀ ਕਰਨਾ ਚਾਹ ਰਹਾ ਹੂੰ ਅੱਛਾ ਭਾਈ ਵੱਡੀ ਬੱਕਰੀ ਦਾ ਬੱਕਰਾ ਇਹਨੂੰ ਸਰ ਤੁਸੀਂ ਕੋਈ ਖੁਰਾਕ ਹੁਣ ਦੁੱਧ ਪੀਂਦਾ ਜੀ ਅਜੇ ਵੀ ਪੀਂਦਾ ਮਾਸ਼ਾਅੱਲਾ ਜੀ ਦੁੱਧ ਤੋਂ ਇਲਾਵਾ ਕੋਈ ਦਾਣਾ ਵਗੈਰਾ ਕੋਈ ਸ਼ੈ ਨਹੀਂ ਖੀਰਾ ਮੈਨੂੰ ਇਹ ਮੈਂ ਦੇਖਿਆ ਜੀ ਗਰੰਟਿਡ ਖੀਰਾ ਮਾਸ਼ਾਅੱਲਾ ਜੀ ਇਹਦੀ ਹਾਈਟ ਵਗੈਰਾ ਲੈਂਥ ਵਗੈਰਾ ਹਰ ਚੀਜ਼ ਅੱਛੀ ਝਾਲਰ ਵੀ ਇਹਦੀ ਅੱਛੀ ਕੰਨ ਵੀ ਅੱਛੇ ਹੈ ਜੀ ਸੋਹਣੀ ਚੀਜ਼ ਹੈ ਜੀ ਮਾਸ਼ਾਅੱਲਾ ਪਹਿਲੇ ਸੂਏ ਦਾ ਮਾਸ਼ਾਅੱਲਾ ਜੀ ਵੀਰੋ ਇੱਕ ਦਫਾ ਆਪੀ ਚੈੱਕ ਕਰ ਲੈ ਵੀਡੀਓ ਮੈਂ 10 ਮਿੰਟ ਕੀ ਬਣਾਉਣ ਦੀ ਕੋਸ਼ਿਸ਼ ਕਰ ਰਹਾ ਹੂੰ ਔਰ ਉਮੀਦ ਹੈ ਕਿ 30 ਸੈਕਿੰਡ ਮੇਰੇ ਮਜ਼ੀਦ ਗੁਜ਼ਰ ਜਾਏਗੇ ਇਹ ਚੀਜ਼ ਅੱਛੀ ਆ ਸੇਲ ਵਾਲੀ ਨਹੀਂ ਹੈ ਵੈਸੇ ਸ਼ੌਕ ਦਿਖਾ ਰਹਾ ਹੂੰ ਕਿ ਅਭੀ ਇਸ ਕਿਸਮ ਕੀ ਬੱਕਰੀਆਂ ਮੌਜੂਦ ਹੈ ਹਮਾਰੇ ਇਲਾਕੇ ਮੇਂ ਤੋ ਜੋ ਦੋਸਤ ਕਹਤੇ ਹੈ ਨਾ ਕਿ ਬੀਤਲ ਬੀਤਲ ਇਹ ਅਸਲ ਪਿਓਰ ਚੀਜ਼ ਹੈ ਔਰ ਇਸ ਕਿਸਮ ਕੀ ਔਰ ਕੋਈ ਨਹੀਂ ਮਿਲਣੀ ਆਪਕੋ ਚਲੇ ਮੈਂ ਆਪਣਾ ਇਨਕੇ ਮਾਲ ਕਾ ਥੋੜ੍ਹਾ ਸੋਵਰ ਥਰੂ ਦੇ ਦਿੱਤਾ ਹੂੰ ਵੀਡੀਓ ਐਂਡ ਕਰਤੇ ਹੈ ਫਿਰ ਮਾਲ ਕੀ ਕੁਆਲਿਟੀ ਇੱਕ ਦਫਾ ਫਿਰ ਚੈੱਕ ਕਰਵਾ ਦਿੱਤਾ ਹੂੰ ਔਰ ਉਮੀਦ ਹੈ ਆਪਕੋ ਇਨਕਾ ਮਾਲ ਕਾਫੀ ਅੱਛਾ ਲਗਾ ਹੋਗਾ ਯੂਟਿਊਬ ਕੀ ਹਿਸਟਰੀ ਮੇਂ ਇਸ ਕਿਸਮ ਕਾ ਮਾਲ ਨਹੀਂ ਆਇਆ ਜੋ ਬੜੀ ਬੱਕਰੀਆਂ ਕੀ ਮੈਂ ਵੈਸੇ ਬਾਤ ਕਰ ਰਹਾ ਹੂੰ ਠੀਕ ਹੈ ਨਾ ਇੱਕ ਦੋ ਬੱਕਰੀਆਂ ਕੀ ਪਿਕਚਰਸ ਆਈ ਹੋਈ ਥੀ ਕਿ ਵੋ ਕਿਸੀ ਚੌਧਰੀ ਅਲਿਆਸ ਗੁਜਰ ਕਿਸੀ ਨਹੀਂ ਵੋ ਜਾਣਨੇ ਵਾਲੇ ਹੀ ਹੈ ਚੌਧਰੀ ਅਲਿਆਸ ਗੁਜਰ ਸਾਹਿਬ ਉਨਕਾ ਨੇਮ ਹੈ ਉਨਕੇ ਸਾਥ ਇੱਕ ਸਿਰਫ ਪਿਕਚਰ ਚੱਲ ਰਹੀ ਥੀ ਲੇਕਿਨ ਅੱਜ ਮੈਨੇ ਆਪਕੋ ਵੀਡੀਓ ਫਸਟ ਟਾਈਮ ਪਰ ਯੂਟਿਊਬ ਪਰ ਦੀ ਅਗਰ ਅੱਛੀ ਲੱਗੀ ਹੈ ਸੀਰੀਅਸਲੀ ਤੋ ਲਾਈਕ ਸ਼ੇਅਰ ਸਬਸਕ੍ਰਾਈਬ ਮੇਰਾ ਚੈਨਲ ਜ਼ਰੂਰ ਕੀਜੀਏਗਾ ਔਰ ਇਹ ਵੀਡੀਓ ਸ਼ੇਅਰ ਆਪਣੇ ਜ਼ਰੂਰ ਕਰਨੀ ਹੈ ਕਿਉਂਕਿ ਇਹ ਵੀਡੀਓ ਮੈਂ ਨਾ ਜੋ ਚੀਜ਼ ਮੈਨੇ ਆਪਕੋ ਦਿਖਾ ਦੀ ਹੈ ਇਨਕੀ ਸੀਰੀਅਸਲੀ ਕੀਮਤ ਇਤਨੀ ਹੋਤੀ ਹੈ ਅਬ ਦੋਸਤ ਕਹੇਂਗੇ ਯਾਰ ਹਮ ਨਹੀਂ ਖਰੀਦ ਸਕਤੇ ਤੋ ਬਾਈ ਜੋ ਨਹੀਂ ਖਰੀਦ ਸਕਤਾ ਦੋਸਤ ਤੋ ਉਨਕੇ ਲੀਏ ਛੋਟੀ ਲੋ ਕੁਆਲਿਟੀ ਮੇਂ ਜਾਨਵਰ ਇਨਸ਼ਾਅੱਲਾ ਨੈਕਸਟ ਵੀਡੀਓ ਮੈਂ ਦੂੰਗਾ ਲੇਕਿਨ ਜੋ ਕਿੰਗ ਹੈ ਨਾ ਪਾਕਿਸਤਾਨ ਕੇ ਇਹ ਵੋ ਹੈ ਉਨਕੀ ਬੱਕਰੀਆਂ ਮੈਂ ਆਪਕੋ ਅੱਜ ਦਿਖਾ ਚੁੱਕਾ ਹੂੰ ਚਲੇ ਵੀਡੀਓ ਐਂਡ ਕਰਤੇ ਹੈਂ ਉਮੀਦ ਅੱਛੀ ਲੱਗੀ ਹੋਗੀ